ਮਾਤਾ ਪਿਤਾ ਕਿੱਦਾਂ? ਮਾਤਾ ਪਿਤਾ ਬਹੁਤ ਵਧੀਆ। ਬੀਬੀ ਪਾਪਾ ਕਿੱਦਾਂ? ਬੀਬੀ ਪਾਪਾ ਬਹੁਤ ਵਧੀਆ। ਬੁੜਾ ਬੁੜੀ ਕਿੱਦਾਂ? ਬੁੜਾ ਬੁੜੀ ਬਹੁਤ ਵਧੀਆ। ਮਦਰ ਫਾਦਰ ਕਿੱਦਾਂ? ਇੱਕੋ ਗੱਲ ਹੁੰਦੀ ਆ। ਉਹ ਇੱਕੋ ਹੀ ਗੱਲ ਨਹੀਂ ਹੁੰਦੀ ਬੇਗੁਫਾ। ਮਾਤਾ ਪਿਤਾ ਮੰਮੀ ਡੈਡੀ ਮਦਰ ਫਾਦਰ ਇੱਕੋ ਗੱਲ ਹੁੰਦੀ ਆ। ਬੇਗੁਫਾ ਇੱਕੋ ਹੀ ਗੱਲ ਨਹੀਂ ਹੁੰਦੀ। ਜੋੜੇ ਹੁੰਦੇ ਜੋੜੇ। ਅੱਛਾ ਜੋੜੇ ਹੁੰਦੇ ਆ। ਜਿੱਦਾਂ ਕਬੂਤਰ ਕਬੂਤਰੀ ਦਾ ਜੋੜਾ। ਕਬੂਤਰ ਤੇ ਕਬੂਤਰੀ ਦਾ ਜੋੜਾ। ਗੁੱਗਾ ਗੁੱਗੀ ਦਾ ਜੋੜਾ। ਗੁੱਗਾ ਗੁੱਗੀ ਦਾ ਜੋੜਾ। ਤੋਤਾ ਤੋਤੀ ਦਾ ਜੋੜਾ। ਤੋਤਾ ਤੋਤੀ ਦਾ ਜੋੜਾ। ਮੱਝ ਦੇ ਝੋਟੇ ਦਾ ਜੋੜਾ। ਮੱਝ ਦੇ ਝੋਟੇ ਦਾ ਜੋੜਾ। ਘੋੜਾ ਤੇ ਘੋੜੀ ਦਾ ਜੋੜਾ। ਘੋੜੇ ਤੇ ਘੋੜੀ ਦਾ ਜੋੜਾ। ਤੇਰੀ ਬੁੜੀ ਤੇ ਮੇਰੇ ਬੁੜੇ ਦਾ ਜੋੜਾ। ਏਦਾਂ ਨਹੀਂ ਹੁੰਦਾ। ਅੱਛਾ ਇੱਥੇ ਚਲੇ ਗਏ ਰਿਸ਼ਤੇ ਕਿੰਨਾ ਚਿਰ ਹੋ ਗਿਆ? ਉਹ ਮੈਂ ਬਾਹਰ ਚਲ ਗਿਆ ਸੀ। ਬਾਹਰ ਕੈਨੇਡਾ ਚਲੇ ਗਿਆ ਹੋਣਾ। ਉਹ ਬੇਕੁਫਾ ਬਾਹਰ ਚਲ ਗਿਆ ਸੀ। ਇਟਲੀ ਚਲੇ ਗਿਆ ਹੋਣਾ। ਉਹ ਕਿਹੜੇ ਪਿੰਡਾਂ ਦੇ ਨਾਂ ਲਈ? ਫਰਾਂਸ ਚਲੇ ਗਿਆ ਹੋਣਾ। ਉਹ ਬੇਕੁਫਾ ਬਾਹਰ ਚਲ ਗਿਆ ਸੀ। ਬਾਹਰ ਬਾਹਰ ਕਿੱਥੇ ਚਲੇ ਗਿਆ ਸੀ? ਇੱਧਰ ਖੇਤਾਂ 'ਚ ਜੰਗਲ ਬਣ ਗਿਆ ਸੀ। ਏਅਰਪੋਰਟ ਤੇ ਉਤਰਿਆ। ਉੱਥੇ ਮੈਨੂੰ ਪਤਾ ਲੱਗਾ ਵੀ ਜਿਹੜੀ ਕੰਪਨੀ 'ਚ ਮੈਂ ਜਾਣਾ ਸੀ ਉਸ ਕੰਪਨੀ ਨੂੰ ਅੱਗ ਲੱਗ ਗਈ। ਸ਼ਮਾਰ ਵੀ ਅੱਗ ਲੱਗ ਜਾਂਦੀ ਆ। ਵੀਡੀਓ ਬਣਾ ਆਹੋ ਠੀਕ ਹੈ। ਉਹ ਮੈਂ ਸੋਚਿਆ ਯਾਰ ਪੈਸੇ ਪੂਸੇ ਖਰਚ ਕੇ ਆਏ ਆ, ਕੰਮ ਬੜਾ ਖਰਾਬ ਆ, ਵਾਪਸ ਵੀ ਮੁੜ ਨਹੀਂ ਸਕਦੇ। ਕੰਮ ਕਰਨਾ ਪੈਣਾ ਵੀ ਕੰਮ ਕੋਈ ਨਾ ਕੋਈ ਕਰਨਾ ਪੈਣਾ ਆ। ਕਰਨਾ ਪੈਣਾ ਕੰਮ। ਉੱਥੇ ਵੀ ਆਪਾਂ ਨੂੰ ਇੱਕ ਕੰਮ ਮਿਲ ਗਿਆ। ਕੰਮ ਮਿਲ ਗਿਆ। ਕੰਮ ਕਿਹੜਾ ਮਿਲ ਗਿਆ? ਵੀ ਇੱਕ ਚੌਂਕ ਦੇ ਵਿੱਚ ਇੱਕ ਸਟੈਚੂ ਖੜਾ ਸੀਗਾ। ਅੱਛਾ ਜੀ। ਬਾਹਰ ਬਾਹਰ ਸਟੈਚੂ ਖੜਾ ਚੌਂਕ ਦੇ ਵਿੱਚ। ਅੱਛਾ ਜੀ। ਉਧਰੋਂ ਗੋਰੀ ਆਈ। ਗੋਰੀ ਆਈ। ਉਹਨੇ ਉਹਦੇ ਮੂੰਹ ਚ ਡਾਲਰ ਪਾਇਆ। ਮੂੰਹ ਚ ਡਾਲਰ ਪਾਇਆ। ਉਹਦੀ ਨੱਕ ਮੋਰੀ ਹੱਥ ਕੀਤਾ। ਅੱਛਾ। ਟੋਫੀ ਬਾਹਰ ਆ ਗਈ। ਟੋਫੀ ਬਾਹਰ ਆ ਗਈ। ਮੈਂ ਕਹਿੰਦਾ ਵੀ ਆਹ ਤਾਂ ਕੰਮ ਹੀ ਬਹੁਤ ਸੌਖਾ। ਇਹ ਕੰਮ ਵਧੀਆ। ਤੈਨੂੰ ਪਤਾ ਪੰਜਾਬੀ ਬੰਦੇ ਆ, ਜਗਾੜ ਤਾਂ ਫਿਰ ਪੰਜਾਬੀ ਲਾ ਹੀ ਲੈਂਦੇ ਆ। ਲਾਉਣਾ ਪੈਂਦਾ ਜਗਾੜ। ਉਹ ਮੈਂ ਕੀ ਕੀਤਾ, ਉਸ ਨੂੰ ਚੱਕ ਕੇ ਪਰੇ ਕਰ ਦਿੱਤਾ। ਸੈਡ ਚੱਕ ਕੇ ਕੀਤਾ ਪਰੇ। ਉੱਥੇ ਆਪ ਖੜਾ ਹੋ ਗਿਆ। ਉੱਥੇ ਆਪ ਖੜਾ ਹੋ ਗਿਆ। ਉਧਰੋਂ ਗੋਰੀ ਆਈ। ਅੱਛਾ ਗੋਰੀ ਆਈ। ਉਹਨੇ ਮੇਰੇ ਮੂੰਹ ਚ ਡਾਲਰ ਪਾਇਆ। ਮੂੰਹ ਚ ਡਾਲਰ ਪਾਇਆ। ਨੱਕ ਤੇ ਹੱਥ ਕੀਤਾ। ਨੱਕ ਤੇ ਹੱਥ ਕੀਤਾ। ਮੈਂ ਸੀਟ ਨਾਲ ਉਹਦੀ ਤਲੀ ਭਰ ਦਿੱਤੀ। ਕੋਟੇ ਕੋਟੇ ਖਾਣਾ ਪੀਣਾ ਸੁਣ ਲੋ ਜੂ ਸਾਰਾ ਨੀ ਡਾਲੀ ਵਾਲੇ ਖੇਤ ਨਾ ਜਾਵੀ।
ਵਧੀਆ ਨਹੀਂ ਲੱਗਾ ਤੈਨੂੰ? ਬਿਲਕੁਲ ਵਧੀਆ ਗੱਲ ਸੁਣਾ ਕੋਈ ਹੋਰ ਸੁਣਾ ਦਿੰਦੇ ਹਾਂ। ਬੱਕੀ ਤੇਰੀ ਕਮਾ ਤੋਂ ਨਿਕਲੀ ਬੋਲਿਆ ਉਹ ਜਦੋਂ ਬੋਲਿਆ ਨੀ ਤਾਂ ਡੈਡੀ ਨੇ ਪੁੱਛਿਆ ਫੇਲ ਪਾਸ
ਅੱਛਾ ਫੇਰ ਡਾਕਟਰ ਕੀ ਬੋਲਿਆ? ਡਾਕਟਰ ਪਤਾ ਕੀ ਕਹਿੰਦਾ? ਕਹਿੰਦਾ ਨਾ ਪਾਸ ਆ ਨਾ ਫੇਲ ਆ, ਕੰਪਾਰਟਮੈਂਟ ਆ ਗਈ ਆ, ਕੰਪਾਰਟਮੈਂਟ ਆ ਗਈ ਆ, ਇਹਨੂੰ ਪਿੱਛੇ ਕਰ ਹੋਰ ਹੁਣ ਦੇ। ਉਹ ਜਿਹੜੀ ਮੈਂ ਹੋਰ ਕੁੜੀ ਭੇਜਣੀ ਆ ਉਹਨੇ ਟੋਏ ਪਾਦਨੇ ਟੋਏ ਟੋਏ ਪਾਦੇ ਹੂੰ, ਉਹ ਸਾਰੇ ਕੁੜੀ ਕੱਲੇ ਲੱਗਾ ਜੇਬੀਸੀ ਲੱਗਾ ਕੱਲੇ ਜੇਬੀਸੀ ਨਹੀਂ। ਇਹ ਕੁੜੀ ਕਿੰਨੀ ਸੋਹਣੀ ਆ, ਜਿੰਨੀ ਦਿੱਤੀ ਉਹਦੀ ਤਿੱਖੀ ਆ ਕੋਈ। ਅੱਛਾ ਜਿੰਨੀ ਦਿੱਤੀ ਉਹਦੀ ਤਿੱਖੀ। ਅੱਛਾ ਇਹ ਉਹਨੀ ਤਿੱਖੀ ਆ, ਉਹਨੀ ਤਿੱਖੀ ਆ। ਅੱਛਾ ਇਹ ਕੁੜੀ ਆ, ਇਹ ਕੁੜੀ ਆ, ਸਾਰੇ ਮੂੰਹ ਇਹਦਾ ਕੁੜੀਆਂ ਵਰਗਾ, ਪੈਰ ਬੰਦੇ ਆ ਗਏ ਆ। ਜਵਾਬ ਦੋ ਕਹੋ। ਮੈਂ ਕਿਹਾ ਚਿੱਟਾ ਕੁੱਕੜ ਬਣੇ ਰਹੇ, ਚਿੱਟਾ ਕੁੱਕੜ ਬਣੇ ਰਹੇ, ਮੈਂ ਕਿਹਾ ਚਿੱਟਾ ਕੁੱਕੜ ਬਣੇ ਰਹੇ, ਚਿੱਟਾ ਕੁੱਕੜ ਬਣੇ ਰਹੇ। ਅੱਜ ਮੇਰਾ ਦਿਲ ਕਰਦਾ, ਅੱਜ ਤੇਰਾ ਦਿਲ ਕਰਦਾ, ਮੈਂ ਥੁੱਕ ਦਵਾਂ ਤੇਰੇ ਤੇ। ਹੁਣ ਮੇਰੇ ਸ਼ੇਰ ਦਾ ਜਵਾਬ ਦੇ ਮੀ ਬੋਲੋ। ਕਹਿ ਚਿੱਟਾ ਚਿੱਟਾ ਕੁੱਕੜ ਬਣੇ ਰਹੇ, ਮੈਂ ਕਿਹਾ ਚਿੱਟਾ ਕੁੱਕੜ ਬਣੇ ਰਹੇ, ਚਿੱਟਾ ਕੁੱਕੜ ਬਣੇ ਰਹੇ। ਮੈਂ ਕਿਹਾ ਮੇਰੀ ਗੱਲ ਸੁਣ, ਚਿੱਟਾ ਕੁੱਕੜ ਨੇ ਕਾਲਾ ਕਾ ਜ਼ਰੂਰ ਦਿੱਤਾ, ਬਹੁਤ ਚਿੱਟਾ ਕੁੱਕੜ ਬਣੇ ਰਹੇ, ਮੈਂ ਕਿਹਾ ਚਿੱਟਾ ਕੁੱਕੜ ਬਣੇ ਰਹੇ। ਅੱਜ ਮੇਰਾ ਦਿਲ ਕਰਦਾ, ਕੀ ਕਰਦਾ, ਮੈਂ ਹੱਕ ਦਵਾਂ ਤੇਰੇ ਤੇ। ਅੱਛਾ ਮੇਰੀ ਵਿਆਹ ਨੂੰ ਵੇਚ ਕੇ ਤੁਸੀਂ ਸਾਰੇ ਡਾਂਸਰ ਹਦਵਾਣਾ ਖਾਓਗੇ? ਹਾਂਜੀ। ਉਹ ਹਦਵਾਣੇ ਦੇ ਵਿੱਚ ਜਿਹੜਾ ਹੁੰਦਾ ਲਾਲ ਲਾਲ ਜਿਹਾ, ਹਾਂ ਗੁਦਗੁਦਾ ਗੁਦਗੁਦਾ ਗੁਦਗੁਦਾ, ਫਿਰ ਉਹ ਤਾਂ ਜਾਣਾ ਖੁਰ, ਫਿਰ ਮੁੜ ਕੇ ਤੁਹਾਡੇ ਪੀਆਂ ਨੇ ਅੰਦਰ ਗੇੜਾ ਦੇਣਾ ਹੈ। ਜਵਾਬ ਦੇਵੀ ਮੈਂ ਬੋਲੋ, ਪਤੰਗ ਬਣਾਵਾਂਗੇ ਤੇਰੀ ਮਾਂ ਨੂੰ ਇਹਦੇ ਕੋਲ ਵੇਚ ਕੇ ਤੇਰੇ ਵਰਗਾ ਜਨਾਨਾ ਤਿਆਰ ਕਰਾਵਾਂਗੇ, ਸੀਜ਼ਨ ਵਿੱਚ ਲੱਭਦੇ ਨੀ ਫਿਰ ਕੰਮ ਆਊਗਾ। ਉਹ ਮੇਰੀ ਗੱਲ ਸੁਣ, ਹੋਰ ਨੰਬਰ 4 ਦੇਖ ਲੈ, ਕ੍ਰਿਸ਼ਮਾ ਕੂਲ ਵਰਗੀ ਕੁੜੀ ਹੈ, ਕ੍ਰਿਸ਼ਮਾ ਕੂਲ ਇਹਦੇ ਵਰਗੀ, ਕ੍ਰਿਸ਼ਮਾ ਕੂਲ ਸਾਰੇ ਮੈਨੂੰ ਕਿੱਦਾਂ ਲੱਗਦਾ ਮੇਹਰ ਮਿੱਤਰ ਨੂੰ ਤਿਆਰ ਕੀਤਾ ਹੋਇਆ ਹੈ, ਪੂਰਾ ਮੇਹਰ ਮਿੱਤਰ ਨਾਲ ਉਹਦੀ ਦੇਖ ਕੈਸਾ ਆਲਾ ਮੂੰਹ ਆਟੇ ਵਾਲਾ ਗੋਲ ਗੱਪਾ ਹੁੰਦਾ ਜਦਾਂ ਉਹ ਸਾਰੇ ਮੈਨੂੰ ਤੇ ਚੁੰਮੇ ਵਾਲੀ ਭਾਬੀ ਲੱਗੀ ਜਾਂਦੀ ਹੈ, ਭਾਬੀ ਨਹੀਂ ਇਹ, ਉਹ ਇਦਾਂ ਕਰ ਦੁਬਾਰਾ ਚੈੱਕ ਕਰਾ ਇਹਨਾਂ ਨੂੰ। ਉਹ ਜਿਹੜੀ ਮੈਂ ਹੁਣ ਕੁੜੀ ਭੇਜਣੀ ਆ ਉਹ ਕਣਕ ਬਿਜਲੀ ਆ, ਕਣਕ ਬਿਜਲੀ
ਬਿਜਲੀ ਕੜਕ ਬਿਜਲੀ ਆ ਕੜਕ ਬਿਜਲੀ ਆ ਸਾਰਾ ਜੇ ਉਹ ਕੜਕ ਬਿਜਲੀ ਆ ਮੈਨੂੰ ਨਹੀਂ ਪਛਾਣਿਆ ਤੁਸੀਂ ਕੌਣ ਹੋ ਮੈਂ ਬੋਲਾ ਬਦਲਿਆ ਬੋਲਾ ਬਦਲੋ ਆਹੋ ਜਾ ਕੇ ਪਹਾੜਾ ਪੂੜਾ ਤੇ ਪਹਾੜਾ ਪੂੜਾ ਤੇ ਨਹੀਂ ਤੁਹਾਡੇ ਤੇ ਚਾਰ ਸਿੱਟੇ ਪਾ ਦੇਣੀ ਮੈਂ ਜਾ ਕੇ ਆਉਣ ਦੇ ਫਿਰ ਜਿਹੜੀ ਕੜਕ ਬਿਜਲੀ ਆ ਕਹਿੰਦੀ ਜਾ ਬੇ ਭਾਈ ਤੂੰ ਤਾਂ ਟੈਂਪੂ ਚ ਟੈਂਪੂ ਮਾਰਿਆ ਇਹਨੂੰ ਪਿੱਛੇ ਘਰ ਹੋਰ ਆਉਣ ਦੇ ਨੰਬਰ 2 ਇਧਰ ਵਾਲਿਓ ਤੁਸੀਂ ਚਲੋ ਪੈ ਜਾ ਤੈਨੂੰ ਬਹੁਤ ਅੱਗ ਲੱਗੀ ਆ ਉਹ ਜੇ ਕੋਈ ਸੋਹਣਾ ਜਿਹਾ ਮੁੰਡਾ ਅੱਛਾ ਤੇਰੇ ਵਰਗਾ ਮੇਰੇ ਵਰਗਾ ਲੈਟਾਂ ਲੂਟਾਂ ਨਾ ਦੇ ਕੇ ਉਦਾਂ ਹੀ ਲੰਘ ਜਾਵੇ ਲੈਟਾਂ ਨਾ ਦੇ ਕੇ ਉਦਾਂ ਲੰਘ ਜਾਵੇ ਉਹਨੂੰ ਫਿਰ ਰੋਕ ਕੇ ਕੀ ਕਹਿੰਦੇ ਆ ਕੀ ਕਹਿੰਦੀ ਆ ਹਾਏ ਸੋਹਣਿਓ ਨਾ ਤੁਸੀਂ ਲੈਟਾਂ ਦੇਖੀਆਂ ਨਾ ਮੈਨੂੰ ਦੇਖੀਆਂ ਦੇਖਿਆ ਹੈਗਾ ਤੂੰ ਚੀਜ਼ਾਂ ਚੱਕ ਮੈਂ ਤੈਨੂੰ ਉੱਥੇ ਦੇਣਾ ਸਾਰਾ ਬਾਬਾ ਜੀ ਮੇਰੇ ਕੋਲ ਕਰੇਲੇ ਵੀ ਆ ਇਹਨੇ ਇੱਕ ਚੀਜ਼ ਹੋਰ ਵੇਚੀ ਹੋਰ ਕਿਹੜੀ ਵੇਚੀ ਲੈ ਲੋ ਅਗਲਾ ਹਾਂ ਜਾਦੂਗਰਾ ਹਾਂਜੀ
ਉਹ ਤਾਂ ਸਾਰਿਆਂ ਇੱਦਾਂ ਤੁਰਦੀ ਤਾਂ ਪਾਥੀਆਂ ਤੇ ਘਾਂ ਤੁਰਨਾ ਹੁੰਦਾ। ਉਹ ਮੇਰੀ ਗੱਲ ਸੁਣ ਓਏ, ਹਾਂਜੀ, ਉਹ ਜਦ ਇਹ 10-12 ਸਾਲ ਦੇ ਹੋ ਜਾਂਦੇ ਆ, 10-12 ਸਾਲ ਦੇ, ਕਾਹਤੋਂ ਤੁਰਨ ਲੱਗ ਪੈਂਦੇ ਆ ਉਹ ਪਾਗਲਾ। ਹਾਂ ਮਾਲਕ ਨੇ ਮਾਲਕ ਦਾ ਹੁੰਦਾ, ਰੱਬ ਦੀ ਮੌਜ ਆਏ। ਅੱਛਾ ਰੱਬ ਦੀ ਮੌਜ ਇਹਨਾਂ ਦੀ ਰੂਹ ਆ, ਠੀਕ ਆ। ਉਹ ਮੇਰੀ ਗੱਲ ਸੁਣੀ, ਇਹਨੂੰ ਤੁਰਨਾ ਨਹੀਂ ਆਉਂਦਾ, ਇਹਨੂੰ ਤੁਰਨਾ ਨਹੀਂ ਆਉਂਦਾ, ਇਹ ਮੇਰੇ ਵਾਂਗੂ ਤੁਰ ਲੂਗੀ ਜਿੱਦਾਂ ਮੈਂ ਤੁਰੂਗਾ, ਤੁਰ ਲੂਗੀ ਉਹਦਾ। ਲੈ ਫੇਰ ਇਹਨੂੰ ਕਹਿ ਮੇਰੇ ਵਾਂਗੂ ਤੁਰੇ, ਪੈਸੇ ਵੜ ਲਾ ਪਹਿਲਾਂ, ਇਹਨੂੰ ਕਹਿ ਮੇਰੇ ਵਾਂਗੂ ਤੁਰੇ ਫਿਰ। ਅੱਛਾ ਲੈ ਫੇਰ ਜਾਦੂ ਨਾ ਬਣਾਈਆਂ, ਇਹ ਜਾਦੂ ਨਾ ਬਣਾਈਆਂ ਮੈਂ ਕੁੜੀਆਂ ਸਾਰੀਆਂ। ਉਹ ਇੰਨੀਆਂ ਸੋਹਣੀਆਂ ਕੁੜੀਆਂ ਸਾਰੀਆਂ ਜਾਦੂ ਨਾ ਬਣਾਈਆਂ ਤਾਂ ਆਪ ਕਾਹਤੋਂ ਕਾਲਾ ਰਹਿ ਗਿਆ। ਕਰਦਾ ਜੋਗੀ ਜੋਗਨੀ, ਮਾਰਦਾ ਜੋਗੀ ਸਿੱਧ, ਤੂੰ ਮੰਤਰ ਕਾ ਗੰਦ ਚੱਕ, ਇਹਦੇ ਨਾਲ ਕੀਦਾ ਇਹਨਾਂ ਤੇਰਾ ਰੰਗ ਸਾਫ ਹੋ ਜੂਗਾ। ਮੇਰਾ ਦਿਲ ਕਰੇ ਹਾਂ ਜਿਹੜੀਆਂ ਤਿੰਨ ਚਾਰ ਨਹੀਂ ਫਿਰਦਾ ਕੁੜੀਆਂ, ਇਹਨਾਂ ਨੂੰ ਖੋਤੀਆਂ ਜ਼ਰੂਰ ਬਣਾ ਦੇ, ਅਸੀਂ ਟੋਪੇ ਤੇ ਚੁੱਕਦੇ ਫਿਰਾਂਗੇ ਇਕੱਠੇ। ਨਕਲ ਚੰਗੀ ਲੱਗੀ ਹੋਵੇ ਤਾਂ ਤਾੜੀ ਲਾ ਦਿਓ ਜੀ। ਹਾਂਜੀ ਡਾਂਸ ਸੈਟ ਮਿਲ ਗਿਆ।